ਆਪਣੀਆਂ ਕੁਰਬਾਨੀਆਂ ਕਰਕੇ ਅੱਜ ਅਸੀਂ ਆਜ਼ਾਦੀਆਂ ਮਾਣ ਰਹੇ ਹਾਂ, ਅੱਜ ਅਸੀਂ ਖੁਸ਼ੀਆਂ ਮਾਣ ਰਹੇ ਹਾਂ ਉਹਨਾਂ ਦੇ ਪਰਿਵਾਰਾਂ ਦੇ ਨੁਮਾਇੰਦੇ ਤੇ ਸਾਡੇ ਬਹੁਤ ਹੀ ਪੁਰਾਣੇ ਸਾਬਕਾ ਵਿਦਿਆਰਥੀ ਸਭ ਦਾ ਹਾਰਦਿਕ ਸਵਾਗਤ ਹੈ ਅੱਜ ਦੇ ਇਸ ਕਿਰਤਾਂ ਦੇ ਵਿੱਚ। ਜਿਵੇਂ ਕਿ ਆਪ ਸਭ ਜਾਣਦੇ ਹੋ ਕਿ ਯੂਨੀ ਨੀਟ ਦੇ ਲਈ ਅਸੀਂ ਤਕਰੀਬਨ ਪਿਛਲੇ ਤਿੰਨ ਚਾਰ ਸਾਲ ਤੋਂ ਜੋ ਪਲੈਨ ਕੀਤਾ ਉਹਦੇ ਤਹਿਤ ਤੇ ਤੀਜੀ ਨੀਟ ਜਿਹੜੀ ਆ ਉਹ ਅਸੀਂ ਇਸ ਸਾਲ ਲਗਾਤਾਰ ਕਰਵਾ ਰਹੇ ਹਾਂ ਤੇ ਇਹ ਉਹ ਕਾਫਲਾ ਜਿਹੜਾ ਬਹੁਤ ਹੀ ਥੋੜੇ ਵਿਦਿਆਰਥੀਆਂ ਨਾਲ ਸ਼ੁਰੂ ਹੋਇਆ ਸੀ, ਗਿਣਤੀ 100 ਤੋਂ 200 ਤੱਕ ਪਹੁੰਚੀ ਤੇ ਅੱਜ ਤੀਜੀ ਯੂਨੀ ਨੀਟ ਦੇ ਉੱਤੇ ਅਸੀਂ ਬੜੇ ਮਾਣ ਨਾਲ ਕਹਿ ਰਹੇ ਹਾਂ ਕਿ ਸਾਡੇ ਨਾਲ ਸਾਡੇ ਪੁਰਾਣੇ ਵਿਦਿਆਰਥੀਆਂ ਚੋਂ 927 ਬੱਚੇ ਜਿਹੜੇ ਆ ਉਹ ਜੁੜ ਚੁੱਕੇ ਹੋਏ। ਇਹ ਸੰਸਥਾ ਜਿਹੜੀ ਆ ਬੜੇ ਮਾਣ ਨਾਲ ਆਪਣੇ ਇਹਨਾਂ ਪੁਰਾਣੇ ਵਿਦਿਆਰਥੀਆਂ ਦੇ ਉੱਤੇ ਮਾਣ ਕਰਦੀ ਆ, ਉਹਨਾਂ ਨੂੰ ਇਸ ਯੂਨੀ ਨੀਟ ਦੇ ਵਿੱਚ ਹਮੇਸ਼ਾ ਸੱਦਾ ਦਿੰਦੀ ਹੈ। ਬਹੁਤ ਸਾਰੇ ਵਿਦਿਆਰਥੀਆਂ ਦੀਆਂ ਬਹੁਤ ਸਾਰੀਆਂ ਮੁਸ਼ਕਿਲਾਂ ਕਰਕੇ ਝੇੜਿਆਂ ਕਰਕੇ ਕਿਉਂਕਿ ਅਲੱਗ ਅਲੱਗ ਫੀਲਡ ਦੇ ਵਿੱਚ ਉਹ ਜੁੜੇ ਨੇ ਉਹ ਨਹੀਂ ਆ ਪਾਉਂਦੇ ਜਾਂ ਦੇਰ ਨਾਲ ਆਉਂਦੇ ਨੇ ਜਾਂ ਕਿਉਂਕਿ ਮੈਨੂੰ ਇਹ ਕਹਿਣ ਚ ਵੀ ਮਾਣ ਮਹਿਸੂਸ ਹੋ ਰਿਹਾ ਕਿ ਉਹ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਨਿਭਾ ਰਹੇ ਹੈ, ਚਾਹੇ ਇਲੈਕਸ਼ਨ ਦੇ ਵਿੱਚ ਚਾਹੇ ਬੈਂਕਿੰਗ ਜੋਬ ਦੇ ਵਿੱਚ, ਕਿਉਂਕਿ ਵੋਟਿੰਗ ਦਾ ਟਾਈਮ ਹੈ ਤਾਂ ਉਹਨਾਂ ਲਈ ਨਿਕਲਣਾ ਬਹੁਤ ਔਖਾ ਹੈ, ਪਰ ਜੇ ਵੀ ਆ ਰਹੇ ਨੇ ਤੇ ਉਹਨਾਂ ਦੇ ਸੁਨੇਹ ਨੇ ਕਿ ਉਹ ਪਹੁੰਚਦੇ ਹਨ। ਇਸੇ ਕਰਕੇ ਅਸੀਂ ਸਮਾਗਮ ਨੂੰ ਰੋਕਦੇ ਹੋਏ ਇਸ ਸਮਾਗਮ ਦੀ ਸ਼ੁਰੂਆਤ ਕਰ ਰਹੇ ਮੈਂ ਵਿਭਾਗ ਦੇ ਆਮਦਨੀ ਸੈਕਟਰ ਸਟਾਫ ਰਜਿੰਦਰ ਸਿੰਘ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਆਪ ਜੀ ਨੂੰ ਜਗਾਇਆ। ਅੱਜ ਮੈਂ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦਾ
जी सामने स्क्रीन लगी आ एक लाख रुपए की स्क्रीन साडे प्रिंसिपल साहब ने इस कॉलेज में डोनेट की थी है इन्हों का बड़ा बहुत इस कॉलेज क्रॉसमार्ट के कॉस्ट्यूम भी बनाई करके गया इन्होंने कहा कि पुत्र जिते असं बाकी सारे बह रहे हैं तुम इतने कुछ योगदान हिस्सा पाओ तो साडा भी तलाकी फट जाओ इस कॉलेज वास्ते कुछ करिए देखो कहीं पैसे की गल नहीं जिन्नी भी जोड़ा कोई है जिस तरह की सोच असं तो कहने भी जिम्मे एक ना एक जोड़ के इतने अगले साल को होर भी पुराने विद्यार्थियों ला के सामू अपने सुझाव अपना बल अपनी शक्ति साढ़े न जोड़ ताज बहुत अगे जाए ढे वास्ते भी पूरी दुनिया के मान वाली गल है जी असं कोशिश करा कि नेक नीति इतने एक स्वास्थ्य कार्य वास्ते राज इस तो अगे होगी मैं होर इतने पहुंची हुई शहीद साढ़े प्रिंसीपल पुराने प्रिंसीपल सुखड़ा साहब जी इन्हों का भी साहब स्पैशली जी आया महीना क्योंकि इन्होंने भी इतने वही सेवा बनाईया अब असं सदर साढ़े ये भी पहुंचे तुम जिन्हें भी आए जी ताजा सारे का मान सम्मान जेडे जेडे कदम चल के आए जी साढ़िया अखा दलटा भी ने असि सिर बना के आज सारे जी आया आते हैं अगे तो भी अपनी कृपा करते रहो संसा का सहयोग करते रहो वाहू जी का खालसा बहुत बहुत धन्यवाद कॉर्पोरेशन सब तो पहला समय चाहूंगा कि आप सब तो जरा प्रोग्राम अज का लिखा है उसके बारे थोड़ी सी जानकारी दे दी जाए हम मेरी इस गलबात तो बाद डॉक्टर जसमीत सिंह ने एक बार कॉलेज के पिछले तीन या चार साल का जो सा विकास है जो सू कॉलेज तकरीबन नब्बे पचानवे बच्चे का मिलेगा उदो तो लैके अज असी जिस स्ट्रेंथ तक पहुंचे हैं उसके उपराले किए गए कि चीजा जो आप बारे जो गलबात करेंगे जो साइड के पैर ने उन्होंने जो गलबात की जाए हर वो सज्जन जिन्हें इस कॉलेज को पहुंचाने इन सारे समय सारे यूनी स्टाफ तौर पर जिन्होंने जो रोल निभाया असि उन्होंने बारे जानकारी लेना चाहेंगे उन्होंने बारे गलबात करेगी एक अलूमनी एसोसीएशन जी असी गठन किया अठारह मैंबर हो गए जो ग्यारह मैंबर जे अलूमनीस के पुराने विद्यार्थियों से चुने गए बाकी जो कॉलेज के बारे जानकारी दी जाएगी उन्होंने जिम्मेवारियां क्या होंगी वो जरूर दसिया जाएंगी साढ़े दरम्यान साढ़े तरन तारण जिले के स्वतंत्रता संग्रामियों के परिवार के नुमाइंदे जो करते हैं उन्होंने बारे सारी जानकारी उन्होंने सम्मान जरा दिता जाएगा असं महसूस करते हैं कि सा इलाकी फर्ज बनता है कि असी उन्होंने अपने नाल जोड़िए जो सारी समाजिक जिम्मेवारी है उसके प्रति असी सुचेत करिए उस तो बाद असी स्वतंत्रता संग्रामियों के नाम जरा एक निशान चिन्ह है जो कॉलेज में किसी समय सरकारी तौर पर दिता गया असी नजदीक जी एक यादगारी तस्वीर भी खिंचवावे इस दरमियान असं यह नोट कर रहे कि जो यूनिस पहुंच के गए हैं मैं उनके अकॉर्डिंग भी उन्होंने इंट्रोड्यूस भी करावगा कि वह किस किस खेत्र उन्होंने प्राप्तियां की हैं उन्होंने बारे जानकारी दी जाएगी सभी पेंशन कमेटी के सीनियर मैंबर जो भी साढ़े दरम्यान पहुंचे ने सारी मदद करने वाले जो अमेरिका तो सज्जन ने वो भी जो साढ़े दरम्यान आ चुके हुए हैं मैं उन्होंने भी सुनया नहीं कह रहा थानू सदन का एक जरा अनुरोध है कि साढ़े और यूनिवर्स जिन्हों को अपना जिंदगी का इन्ना लंबा नजर है जेडे वक् वक् खेत नौकरियां करते पे ने वक् चुनौतियों जूझते पे है वो सानू सारी जानकारी दे सकन इस कॉलेज के विकास के बारे सानू की एक्सपीरियंस शेयर करेंगे साड़ी वड्डी कोशिश है कि असीं उन्हां दे तजर्बियां दे विचों बहुत कुछ आ सकता है कि जिमें इस तरह जी आज एक हजार सताई तक पहुंचाई है साड़ी कोशिश है कि यह कॉलेज जरा किसी वेले तीन सौ इस कद तक रहें कि असं किमें आने वाले समय दोबारा उस जगह पर ले जाइए अपनी समाजिक संख्या समय ढंग नहीं दबा सकते मैं कॉलेज के प्रिंसीपल डॉक्टर जसमीत सिंह गिल जी ने बेनती करांगा कि वो आके इस कानूनी के समुचे कार्यक्रम बारे जान
प्रबंधक कमेटी ने आनरेरी सदर साहब सरदार हरजिंदर सिंह जी जलियांवाला, कमेटी मैंबर साहिबान सरदार जसविंदर सिंह जी मोहनपुरा साहब, सरदार राजवीर सिंह जी, सरदार अरदास सिंह जी। इस कॉलेज के विच अपने सर्विसां दे के रिटायर हो चुके साडे बहुत ही सत्कारयोग प्रोफेसर साहिबान आजादी घुलाटियां के नुमाइंदे जिहड़े उचेते तौर ते साडे कोल अज पहुंचे ने, ते साडे सारे ही पुराने विद्यार्थियों मेरे वल्लों ज्ञान भरी सति श्री अकाल। अज का यह दिन बहुत भागा वाला हैगा जिहदे विच असीं पुराने विद्यार्थियों साडे कुछ नवे विद्यार्थी भी इत्थे बैठे जिहड़े मौजूदा समें च पढ़ाई कर रहे, साडे इलाके दे जिहड़े आजादी घुलाटिए सी उन्हां दे नुमाइंदे भी इत्थे पहुंचे हुए। और उस तो वड्डी गल इह हैगी कि साडे पुराने प्रोफेसर साहिबान जिन्हां तों विद्या प्राप्त करके साडे इह साबका विद्यार्थी अपने जीवन दे विच मल्ला मार रहे ने, ਉਹ ਵੀ ਸਾਡੇ ਕੋਲ ਇੱਥੇ ਬੈਠੇ ਹੋਏ। ਮੈਂ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਦੇ ਜੀ ਆਇਆਂ ਨੂੰ ਆਖਦਾ ਤੇ ਉਚੇਚੇ ਤੌਰ ਤੇ ਸਾਡੇ ਸੱਦੇ ਦੇ ਸਾਡੇ ਕੋਲ ਸਪੈਸ਼ਲੀ ਅਮਰੀਕਾ ਤੋਂ ਸਰਦਾਰ ਕਮਲਜੀਤ ਸਿੰਘ ਜੀ ਆਏ ਨੇ ਜਿਹੜੇ ਵਿਸ਼ੇਸ਼ ਤੌਰ ਤੇ ਸਾਡੇ ਕੋਲ ਪਹੁੰਚੇ ਨੇ, ਪਿੱਛੋਂ ਫਗਵਾੜੇ ਤੋਂ ਬਿਲੋਂਗ ਕਰਦੇ ਨੇ। ਉਹਨਾਂ ਨੇ ਸਾਡਾ ਸੱਦਾ ਘੂਰ ਲਿਆ ਤੇ ਉਹ ਅਮਰੀਕਾ ਤੋਂ ਚੱਲ ਕੇ ਸਾਡੇ ਕੋਲ ਆਏ ਨੇ। ਮੈਂ ਉਹਨਾਂ ਦਾ ਵੀ ਇੱਥੇ ਪਹੁੰਚਣ ਦੇ ਜੀ ਆਇਆਂ ਉਹਨਾਂ ਨੂੰ ਵੀ ਆਖਦਾ। ਜੇ ਮੈਂ ਕਾਲਜ ਦੇ ਬਾਰੇ ਵਿੱਚ ਗੱਲ ਕਰਾਂ ਤਾਂ ਇਸ ਕਾਲਜ ਦੀ ਸਥਾਪਨਾ ਸਨ 1970 ਵਿੱਚ ਸੰਤ ਬਾਬਾ ਤਾਰਾ ਸਿੰਘ ਜੀ ਵੱਲੋਂ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਕੀਤੀ ਗਈ ਸੀ। ਇਸ ਕਾਲਜ ਨੂੰ ਸ਼ੁਰੂਆਤ ਕਰਨ ਦਾ ਜਿਹੜਾ ਮੁੱਢ ਸੀ ਉਹ ਸਾਲ 1969 ਵਿੱਚ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ 500 ਸਾਲਾ ਪ੍ਰਕਾਸ਼ ਪੁਰਬ ਦੇ ਵਿਚਾਰਾਂ ਲਈ ਸੈੱਟ ਹੋ ਗਿਆ ਸੀ, ਜਿਸ ਨੂੰ ਅਮਲੀ ਜਾਮਾ ਸਨ 1970 ਦੇ ਵਿੱਚ ਪਹਿਨਾਇਆ ਗਿਆ। ਪਹਿਲੇ ਸਾਲ ਇਸ ਕਾਲਜ ਦੇ ਵਿੱਚ ਸਿਰਫ 26 ਵਿਦਿਆਰਥੀਆਂ ਨੇ ਪ੍ਰੈਮਰੀ ਕੋਰਸ ਵਿੱਚ ਦਾਖਲਾ ਲਿਆ ਸੀ ਔਰ ਇਹੋ ਜਿਹੀ ਲੋਕ ਲੈ ਬਣੀ ਇਸ ਕਾਲਜ ਦੇ ਵਿੱਚ ਗਿਣਤੀ ਵੱਧਦੀ ਗਈ। ਇਹ ਕਾਲਜ ਦੇ ਵਿੱਚ ਪਹਿਲੇ ਪ੍ਰਿੰਸੀਪਲ ਸਰਦਾਰ ਦਰਸ਼ਨ ਸਿੰਘ ਸੀ ਸਨ, ਉਹਨਾਂ ਤੋਂ ਬਾਅਦ ਸਰਦਾਰ ਨਰੋਤਮ ਸਿੰਘ ਹੋਣਾ ਨੇ ਆਪਣੀਆਂ ਸਰਵਿਸਿਸ ਦਿੱਤੀਆਂ, ਉਹਨਾਂ ਤੋਂ ਬਾਅਦ ਡਾਕਟਰ ਬੈਲ ਸਿੰਘ ਹੋਣਾ ਨੇ ਲਗਭਗ 12-13 ਸਾਲ ਇਸ ਕਾਲਜ ਦੇ ਵਿੱਚ ਕੰਮ ਕੀਤਾ। ਸਮੇਂ ਦੇ ਨਾਲ ਹੋਰ ਵੀ ਸਾਡੇ ਪ੍ਰਿੰਸੀਪਲ ਜਿਨ੍ਹਾਂ ਨੇ ਆਫੀਸ਼ੀਅਲੀ ਪ੍ਰਿੰਸੀਪਲ ਦੇ ਤੌਰ ਤੇ ਇੱਥੇ ਸੇਵਾ ਨਿਭਾਈਆਂ ਨੇ, ਉਹਨਾਂ ਦੇ ਵਿੱਚ ਸਰਦਾਰ ਬਲਵੀਰ ਸਿੰਘ ਜੀ ਸਾਡੇ ਕੋਲ ਸਮੇਂ ਵੀ ਕੰਮ ਕਰ ਰਹੇ ਨੇ, ਪ੍ਰੋਫੈਸਰ ਜਤਿੰਦਰ ਕੁਮਾਰ ਜੀ ਰੋੜਾ ਸਾਡੇ ਵਿੱਚ ਇੱਥੇ ਬੈਠੇ ਹੋਏ ਨੇ, ਮੈਡਮ ਸੁਨੀ ਰੋੜਾ ਜੀ ਉਹ ਵੀ ਇੱਥੇ ਬੈਠੇ ਹੋਏ ਨੇ। ਔਰ 2021 ਦੇ ਵਿੱਚ ਮੈਨੂੰ ਕਮੇਟੀ ਨੇ ਇੰਚਾਰਜ ਦਿੱਤਾ ਸੀ। ਜੇ ਮੈਂ ਕਾਲਜ ਦੀ ਜ਼ਿੰਦਗੀ ਦੇ ਬਾਰੇ ਤੁਹਾਡੇ ਨਾਲ ਗੱਲ ਸਾਂਝੀ ਕਰਾਂ, ਇਸ ਕਾਲਜ ਦੀ ਜਿਹੜੀ ਪੀਕ ਵੈਲਿਊ ਸੀ, ਪੀਕ ਸਟੈਂਡਿੰਗ ਸਾਡੀ 250 ਸੀ, ਜਿਹੜੀ 2014-15 ਦੇ ਵਿੱਚ ਹੈਗੀ ਸੀ। ਉਸ ਸਮੇਂ ਦੇ ਸਰਦਾਰ ਪਰਮਵੀਰ ਸਿੰਘ ਜੀ ਇਸ ਕਾਲਜ ਦੇ ਆਫੀਸ਼ੀਅਲ ਪ੍ਰਿੰਸੀਪਲ ਸਨ। ਸਮੇਂ ਦੀ ਇਹੋ ਜਿਹੀ ਕਰਵਟ ਲਈ ਕਿ ਜਦੋਂ ਸਾਨੂੰ 2021 ਦੇ ਵਿੱਚ ਇਸ ਕਾਲਜ ਦਾ ਇੰਚਾਰਜ ਆਫੀਸ਼ੀਅਲ ਪ੍ਰਿੰਸੀਪਲ ਦੇ ਤੌਰ ਤੇ ਮੈਨੂੰ ਦਿੱਤਾ ਗਿਆ, ਇਗਜ਼ਾਮ ਦੇਣ ਤੋਂ ਬਾਅਦ ਜਿਹੜੇ ਵਿਦਿਆਰਥੀ ਸਾਡੇ ਤੋਂ ਅੱਗੇ ਬੱਚੇ ਸੀ ਜਿਨ੍ਹਾਂ ਨੇ ਨੈਕਸਟ ਸੈਸ਼ਨ ਦੇ ਵਿੱਚ ਦਾਖਲਾ ਲੈਣਾ ਸੀ, ਉਹ ਸਿਰਫ 95 ਵਿਦਿਆਰਥੀ ਸਨ। ਸਾਡੀਆਂ ਪਿਛਲੇ 2 ਸਾਲ ਦੀਆਂ ਸੈਲਰੀਆਂ ਵੀ ਹੁੰਦੀਆਂ ਸਨ, ਗਿਣਤੀ ਨਾ ਹੋਣ ਕਰਕੇ ਕੁਝ ਮੈਨੇਜਮੈਂਟ ਦੇ ਕਰਕੇ ਕੁਝ ਬਾਹਰ ਜਾਣ ਦੇ ਰੁਝਾਨ ਕਰਕੇ ਸੈਲਰੀਆਂ ਸਾਡੀਆਂ ਬਹਿ ਗਈ ਸਨ। ਅਸੀਂ ਇਹ ਸਹਿਯੋਗ ਮੰਗਿਆ ਪ੍ਰਬੰਧਕੀ ਕਮੇਟੀ ਦੇ ਸਰਪ੍ਰਸਤ ਬਾਬਾ ਸੁੱਖਾ ਸਿੰਘ ਜੀ ਵੱਲੋਂ, ਉਹਨਾਂ ਨੇ ਸਾਨੂੰ ਪੂਰੇ ਸਹਿਯੋਗ ਵੀ ਦਿੱਤਾ। ਇਹ ਜਿਹੜੇ ਪਿਛਲੇ 3 ਸਾਲ ਦੇ ਉਹਨਾਂ ਨੇ ਲਗਭਗ 9 ਕਰੋੜ ਰੁਪਇਆ ਉਹਨਾਂ ਨੇ ਆਪਣੇ ਕੋਲ ਕਾਲਜ ਦੇ ਵਿੱਚ ਕਮਿਸ਼ਨ ਦੇ ਤੌਰ ਤੇ ਦਿੱਤਾ, ਜਿਹਦੇ ਨਾਲ ਸਾਡੇ ਜਿਹੜੀਆਂ ਸੈਲਰੀਆਂ ਦੇ ਯੂਜ਼ ਸੀ ਜਿਹੜੀਆਂ ਪ੍ਰਾਂਤ ਸਾਡੇ ਲਈ ਸੈਲਰੀਆਂ ਦਿੱਤੀਆਂ ਸੀ ਉਹ ਕਾਫੀ ਹੱਦ ਤੱਕ ਕਈ ਦੇ ਰੂਪ ਆਈ ਸੀ। ਅਸੀਂ ਇਸ ਕਾਲਜ ਨੂੰ ਅੱਗੇ ਲੈ ਕੇ ਜਾਣ ਵਾਸਤੇ ਆਪਣੀ ਜੀ ਜਾਨ ਦੇ ਨਾਲ ਕੰਮ ਕੀਤਾ ਤੇ ਸਭ ਤੋਂ ਪਹਿਲਾਂ ਅਸੀਂ ਸਹਿਯੋਗ ਮੰਗਿਆ 2021 ਦੇ ਅਖੀਰ ਤੇ ਅਲੂਮਨੀ ਦਾ। ਅਲੂਮਨੀ ਕਮੇਟੀ ਦੀ ਅਸੀਂ ਮੀਟਿੰਗ ਕੀਤੀ, ਉਹਦੇ ਵਿੱਚ ਸਾਨੂੰ ਸੁਝਾਅ ਮਿਲੇ ਕਿ ਕਾਲਜ ਨੂੰ ਅੱਗੇ ਕਿਵੇਂ ਲੈ ਕੇ ਲੈ ਜਾਇਆ ਜਾ ਸਕਦਾ ਹੈਗਾ, ਇਹਦੇ ਵਿੱਚ ਕਿਹੜੇ ਕਿਹੜੇ ਕੋਰਸਿਸ ਹੈਗੇ ਆ ਜਿਨ੍ਹਾਂ ਨੂੰ ਸ਼ੁਰੂ ਕੀਤਾ ਜਾ ਸਕਦਾ ਹੈਗਾ, ਸਮੇਂ ਦੇ ਨਾਲ ਉਹਨਾਂ ਦੀ ਤਬਦੀਲੀਆਂ ਨੂੰ ਕਿਵੇਂ ਅਸੀਂ ਲਾਗੂ ਕਰ ਸਕਦੇ ਹਾਂ, ਉਹਦੇ ਲਈ ਅਸੀਂ ਕੰਮ ਕੀਤਾ ਔਰ ਉਸ ਕੰਮ ਦਾ ਨਤੀਜਾ ਸਾਡੇ ਸਾਹਮਣੇ ਕਿ 2021-22 ਦੇ ਵਿੱਚ ਜਿਹੜੇ ਸਾਡੇ 95 ਵਿਦਿਆਰਥੀ ਜਿਨ੍ਹਾਂ ਨੂੰ ਅਸੀਂ ਲੈ ਕੇ ਚੱਲੇ ਸਨ
ਉਹ ਗਿਣਤੀ ਨੂੰ ਅਸੀਂ 427 ਫਿਰ 888 ਇਸ ਸਾਲ ਜਿਹੜੀ ਜਿਹੜੀ ਸਾਡੀ ਟੋਟਲ ਇਨਰੋਲਮੈਂਟ ਸੀ 1028 ਅਸੀਂ ਸਿਰਫ ਵਿਦਿਆ ਤੇ ਪੀਐਚਡੀ ਖੇਤਰ ਤੱਕ ਹੀ ਸੀਮਤ ਨਹੀਂ ਰਹੇ ਅਸੀਂ ਇਹਨੂੰ ਹਰ ਇੱਕ ਖੇਤਰ ਤੱਕ ਲੈ ਕੇ ਜਾਣ ਦੀ ਆਪਣੀ ਪੂਰੀ ਜਿੰਦ ਜਾਨ ਲਾਈ ਹੋਈ ਹੈ ਉਹਦੇ ਲਈ ਅਸੀਂ ਹਰ ਇੱਕ ਦੇ ਕੋਲ ਜਾ ਕੇ ਉਹਨਾਂ ਦੇ ਸਹਿਯੋਗ ਦੀ ਬੇਨਤੀ ਕੀਤੀ ਉਹਨਾਂ ਔਰ ਸਾਨੂੰ ਬਹੁਤ ਵਧੀਆ ਸਹਿਯੋਗ ਮਿਲਿਆ ਥੋੜੀ ਜਿਹੀ ਮੈਂ ਇਹਨਾਂ ਪਿਛਲੇ ਸਮਿਆਂ ਦੇ ਵਿੱਚ ਜੋ ਅਸੀਂ ਕੰਮ ਕੀਤਾ ਹੈ ਥੋੜਾ ਜਿਹਾ ਉਹਦੇ ਬਾਰੇ ਮੈਂ ਤੁਹਾਨੂੰ ਪ੍ਰੈਜੈਂਟੇਸ਼ਨ ਫਾਰਮਸ ਦੇ ਵਿੱਚ ਦਿਖਾਉਣਾ ਚਾਹਾਂਗਾ ਇੱਥੇ ਜਦੋਂ 2021-23 ਦੇ ਵਿੱਚ 21-22 ਦਾ ਸੋਰੀ ਸੈਸ਼ਨ ਸੀ ਉਹਦੇ ਵਿੱਚ ਟੋਟਲ 457 ਵਿਦਿਆਰਥੀ ਸੀ ਜਿਨ੍ਹਾਂ ਨੇ ਸਾਡੇ ਕੋਲ ਕਾਲਜ ਐਡਮਿਸ਼ਨ ਲਈ ਲੋੜ ਸੀ ਸਾਨੂੰ ਕਿਉਂਕਿ ਅਸੀਂ ਇੱਕ ਰੂਰਲ ਏਰੀਏ ਦੇ ਵਿੱਚ ਬੈਠੇ ਹੋਏ ਹਾਂ ਸਾਡੇ ਪਰਿਵਾਰ ਇੰਨੇ ਵੀ ਅਮੀਰ ਵਿਰਸੇ ਨੂੰ ਬਲੋਂਗ ਨਹੀਂ ਕਰਦੇ ਮਤਲਬ ਫਾਈਨੈਂਸ਼ੀਅਲ ਤੋਂ ਹੈਗਾ ਉਹਦੇ ਲਈ ਵਿੱਤੀ ਤੋਂ ਹੈਗਾ ਕਿ ਉਹ ਹਰ ਐਜੂਕੇਸ਼ਨ ਹਰ ਇੱਕ ਦੇ ਘਰ ਤੱਕ ਪਹੁੰਚ ਸਕੇ ਉਹਦੇ ਲਈ ਅਸੀਂ ਆਪਣਾ ਇੱਕ ਸੈੱਲ ਕਾਇਮ ਕੀਤਾ ਉਸ ਸੈੱਲ ਦੀ ਜ਼ਿੰਮੇਵਾਰੀ ਇਹ ਹੈਗੀ ਸੀ ਸਰਕਾਰ ਵੱਲੋਂ ਜਾਂ NGO ਜਾਂ ਜਿਹੜੇ ਹੋਰ ਕੋਈ ਵਿੱਤੀ ਸਹਾਇਤਾ ਕਰ ਸਕਦੇ ਸੀ ਉਹਨਾਂ ਤੱਕ ਪਹੁੰਚ ਕੀਤੀ ਜਾ ਸਕੇ ਤਾਂ ਕਿ ਜਿਹੜੇ ਬੱਚੇ ਅੱਗੇ ਪੜ੍ਹਨਾ ਚਾਹੁੰਦੇ ਆ ਜਿਹੜੇ ਬੱਚੇ ਹਾਇਰ ਐਜੂਕੇਸ਼ਨ ਲੈਣਾ ਚਾਹੁੰਦੇ ਆ ਜਾਣੀ ਕਿ ਇਸ ਕਾਲਜ ਦੇ ਸਰਪ੍ਰਸਤ ਸੰਤ ਭਗਤ ਤਾਰਾ ਸਿੰਘ ਜੀ ਦੀ ਸੋਚ ਨੂੰ ਲੈ ਕੇ ਅਸੀਂ ਅੱਗੇ ਵਧੇ ਤੇ ਉੱਚ ਵਿਦਿਆ ਅਸੀਂ ਘਰ ਤੱਕ ਪਹੁੰਚਾਈ ਉਹਦੇ ਲਈ ਪਹਿਲੇ ਸਾਲ ਇਸ 457 ਦੇ ਵਿੱਚੋਂ 157 ਬੱਚਿਆਂ ਦਾ ਅਸੀਂ ਵਜ਼ੀਫਾ ਅਪਲਾਈ ਕੀਤਾ ਚਾਹੇ ਉਹ ਪੰਜਾਬ ਸਰਕਾਰ ਸੀ ਚਾਹੇ ਉਹ ਸੈਂਟਰਲ ਗੌਰਮੈਂਟ ਸੀ ਚਾਹੇ ਉਹ NGO ਸੀ ਜਿਹਦੇ ਵਿੱਚ ਸਾਨੂੰ 2.5 ਲੱਖ ਰੁਪਇਆ ਉਹਨਾਂ ਵਿਦਿਆਰਥੀਆਂ ਨੂੰ ਮਿਲਿਆ ਜਿਹਦੇ ਨਾਲ ਉਹ ਹਾਇਰ ਐਜੂਕੇਸ਼ਨ ਲੈ ਸਕੇ ਉਸ ਤੋਂ ਅਗਲੇ ਸਾਲ ਸੈਸ਼ਨ 22 ਦੇ ਵੀ ਮੈਂ ਗੱਲ ਕਰਾਂ ਤਾਂ ਟੋਟਲ ਸਾਡੇ 888 ਬੱਚੇ ਦਾਖਲ ਹੋਏ ਜਿਨ੍ਹਾਂ ਦੇ ਵਿੱਚੋਂ 480 ਬੱਚਿਆਂ ਨੂੰ ਅਸੀਂ ਉਹ ਵਜ਼ੀਫਾ ਦਿਵਾਉਣ ਵਿੱਚ ਕਾਮਯਾਬੀ ਹਾਸਲ ਕੀਤੀ ਉਹ ਵਜ਼ੀਫਾ ਸਾਡੇ ਕੋਲ ਸਟੇਟ ਗੌਰਮੈਂਟਸ ਸੈਂਟਰ ਗੌਰਮੈਂਟਸ ਇੱਕ ਨਿਸ਼ਕਾਮ ਵੈਲਫੇਅਰ ਸੋਸਾਇਟੀ ਆ ਅਮਰੀਕਾ ਦੀ ਸੰਸਥਾ ਹੈਗੀ ਹੈ ਜਿਨ੍ਹਾਂ ਤੱਕ ਅਸੀਂ ਪਹੁੰਚ ਕੀਤੀ ਡਾਕਟਰ ਅਬਰਾਈ ਸਾਹਿਬ ਦੀ ਸਰਬੰਧਤਾ ਭਲਾ ਐਸੋਸੀਏਸ਼ਨ ਹੈਗੀ ਆ ਉਹਨਾਂ ਤੱਕ ਅਸੀਂ ਪਹੁੰਚ ਕੀਤੀ ਕੁਝ ਸਾਡੇ ਪੁਰਾਣੇ ਵਿਦਿਆਰਥੀ ਸੀ ਜਿਹੜੇ ਕੋ ਕਾਲਜ ਚ ਪੜ੍ਹ ਕੇ ਵੈਲ ਸੈਟਲ ਦੇ ਬਾਹਰ ਬੈਠੇ ਹੋਏ ਨੇ ਉਹਨਾਂ ਤੱਕ ਅਸੀਂ ਪਹੁੰਚ ਤੇ ਟੋਟਲ 480 ਬੱਚਿਆਂ ਨੂੰ ਅਸੀਂ ਉਹ ਵਜ਼ੀਫਾ ਦਿਵਾਉਣ ਵਿੱਚ ਕਾਮਯਾਬ ਹੋਏ ਜਿਹਦੀ ਰਕਮ ਲਗਭਗ 78 ਲੱਖ ਰੁਪਏ ਪਹੁੰਚੀ ਤੇ ਬੱਚਿਆਂ ਦੇ ਖਾਤਿਆਂ ਚੋਂ ਪੈਸੇ ਉਹਨਾਂ ਨੂੰ ਮਿਲੇ ਹੋਏ ਇਸ ਸਾਲ ਸੈਸ਼ਨ 23-24 ਦੇ ਵਿੱਚ 1027 ਦੀ ਸਾਡੀ ਟੋਟਲ ਗਿਣਤੀ ਸੀ ਜਿਹੜੇ ਬੱਚੇ ਸਾਡੇ ਕੋਲ ਇਨਰੋਲ ਸੀ ਉਹਦੇ ਵਿੱਚੋਂ 417 ਬੱਚਿਆਂ ਨੂੰ ਅਸੀਂ ਵਜ਼ੀਫਾ ਦਿਵਾਉਣ ਵਿੱਚ ਕਾਮਯਾਬ ਹੋਏ ਹਾਂ ਅਨੁਸੂਚਿਤ ਜਾਤੀ ਦੇ ਬੱਚੇ ਹੈਗੇ ਸੀ ਉਹਨਾਂ ਨੂੰ ਵਿੱਤੀ ਸਹਾਇਤਾ ਦਿੱਤੀ ਜਾਂਦੀ ਸੀ ਇੱਕ ਬੱਚੇ ਉਹ ਸੀ ਜਿਹੜੇ ਘੱਟ ਗਿਣਤੀ ਨਾਲ ਸੰਬੰਧਿਤ ਹੈ ਜਿਸ ਤਰ੍ਹਾਂ ਆਪਾਂ ਸਿੱਖ ਆ ਜਾਂਦੇ ਹਾਂ ਇਹ ਘੱਟ ਗਿਣਤੀ ਚੱਲਦੇ ਆ ਮੁਸਲਮਾਨ ਆ ਈਸਾਈ ਆ ਘੱਟ ਗਿਣਤੀ ਚੱਲਦੇ ਆ ਬਟ ਉਹ ਸੈਂਟਰਲ ਗੌਰਮੈਂਟ ਦੇ ਆਇਆ ਕਿ ਵਜ਼ੀਫਾ ਰਿਲੀਜ਼ ਨਹੀਂ ਕੀਤਾ ਹੈਗਾ ਉਹਨਾਂ ਬੱਚਿਆਂ ਨੂੰ ਪੈਸੇ ਨਹੀਂ ਮਿਲੇ ਹੈਗੇ ਅਸੀਂ ਉਹ ਬੱਚਿਆਂ ਨੂੰ ਇਹਦੇ ਵਿੱਚ ਕਾਊਂਟ ਵੀ ਨਹੀਂ ਕੀਤਾ ਹੈਗਾ ਉਹ ਬੱਚਿਆਂ ਨੇ ਸਾਡੇ ਨੇ ਕੁਝ ਨੇ ਅਪਲਾਈ ਕੀਤਾ ਸੀ ਮੁੜ ਕੇ ਉਹਨਾਂ ਨੇ ਸਟਾਪ ਕਰ ਦਿੱਤਾ ਇੱਕ ਸੈਂਟਰਲ ਗੌਰਮੈਂਟ ਦੀਆਂ ਪਾਲਿਸੀਜ਼ ਹੈਗੀਆਂ ਅਸੀਂ ਇਹ ਮੈਂ ਕੋਈ ਕੰਟਰੋਲ ਨਹੀਂ ਕਰਾਂਗਾ ਪਰ ਉਹ ਐਂ ਕਿ ਉਹਨਾਂ ਬੱਚਿਆਂ ਨੂੰ ਸਕਾਲਰਸ਼ਿਪ ਨਹੀਂ ਮਿਲ ਪਾਈ ਤਾਂ ਸਾਡੀ ਗਿਣਤੀ 417 ਸੀ ਪਰ ਫਿਰ ਵੀ ਇਹਦੇ ਵਿੱਚ ਇਹਨਾਂ ਨੂੰ 83 ਲੱਖ ਰੁਪਇਆ ਬਤੌਰ ਸਕਾਲਰਸ਼ਿਪ ਮਿਲੇ ਗਿਆ ਤੇ ਮਿਲੇ ਨਹੀਂ ਹੈਗੇ ਸਾਰਿਆਂ ਨੂੰ ਪੈਸੇ ਅਸੀਂ ਆ ਰਹੇ ਹੈਗੇ ਆ ਜਿਹੜੇ ਸੈਂਟਰ ਤੇ ਸਟੇਟ ਗੌਰਮੈਂਟ ਤੋਂ ਆਉਣੇ ਜਿਹੜੇ NGO ਤੋਂ ਆਉਣੇ ਹੈਗੇ ਆ ਉਹ ਪੈਸੇ ਇਹਨਾਂ ਨੂੰ ਮਿਲ ਚੁੱਕੇ ਹੈਗੇ ਆ ਉਹ ਇਹਨਾਂ ਦੀ ਸਕਾਲਰਸ਼ਿਪ ਆ ਚੁੱਕੀ ਹੈਗੀ ਆ ਉਹ ਲਗਭਗ 83 ਲੱਖ ਰੁਪਇਆ ਬਣਦੀ ਹੈਗੀ ਆ ਜਿਹੜਾ ਅਸੀਂ ਇਹਨਾਂ ਨੂੰ ਸਕਾਲਰਸ਼ਿਪ ਹੁਣ ਮੈਂ ਕਿਉਂਕਿ ਵਿੱਤੀ ਸਹਿਯੋਗ ਦੀ ਅਸੀਂ ਗੱਲ ਕਰ ਰਹੇ ਹਾਂ ਮੈਂ ਉਹਦੇ ਤੋਂ ਤੁਹਾਨੂੰ ਜਾਣੂ ਕਰਾਉਣਾ ਚਾਹਾਂਗਾ ਕਿ ਕਿੰਨਾ ਕਿੰਨਾ ਨੇ ਕੀ ਸਹਿਯੋਗ ਸਾਨੂੰ ਦਿੱਤਾ ਹੈਗਾ ਤੇ ਅਸੀਂ ਕਿੱਥੋਂ ਤੱਕ ਪਹੁੰਚ ਸਕੀਏ ਉਹਦੇ ਵਿੱਚ ਸਭ ਤੋਂ ਪਹਿਲਾਂ ਜਦੋਂ ਅਸੀਂ ਕਾਲਜ ਦੀ ਸ਼ੁਰੂਆਤ ਕੀਤੀ ਅਸੀਂ ਆਪਣੇ ਲੈਵਲ ਦੇ ਸਟਾਫ ਨੇ ਮੀਟਿੰਗ ਕੀਤੀ ਕੁਝ ਸਾਡੀਆਂ ਬੇਸਿਕ ਨੈਸੈਸਿਟੀਜ਼ ਹੈਗੀਆਂ ਸੀ ਕੁਝ ਬੱਚਿਆਂ ਨੂੰ ਜਿਨ੍ਹਾਂ ਨੂੰ ਅਸੀਂ ਆਪ ਇੱਥੇ ਪੜ੍ਹਾਉਣਾ ਚਾਹੁੰਦੇ ਸਾਂ ਪਰ ਉਹ ਪੈਸੇ ਦੇ ਪੱਖੋਂ ਪੜ੍ਹ ਨਹੀਂ ਸੀ ਸਕਦੇ ਈਵਨ ਯੂਨੀਵਰਸਿਟੀ ਫੀਸਾਂ ਵੀ ਨਹੀਂ ਸੀ ਦੇ ਸਕਦੇ
फिर असी फैडरल स्टाफ ने मीटिंग करके एक फंड जनरेट किया जिहड़ा 2,55,000 रुपया बनता, जिथे असी लोड़वंद बच्चों कॉलेज दियां कुछ बेसिक नेसेसिटी जिहड़ियां मुढ़लियां स्कूलां सी उन्हां नूं अमल विच लिआउण वास्ते इहदे पैसे दी असी वरतों कीती। इस योगदान साडा जिहड़ा रेगुलर स्टाफ सी उन्हां ने किया, जिहदे नाल असी कुछ बच्चों नूं स्कॉलरशिप देण विच कामयाब भी होए ते जिहड़ियां साडियां कुछ मुढ़लियां लोड़ां सी उन्हां नूं भी पूरा करन दे विच असी कामयाब होए। इस तों बाद मैं तुहाडे नाल गल कीती है डीसी कि साडे कुछ पुराने विद्यार्थी ने सानूं सहयोग दित्ता, उन्हां दे विच लड़की जसविंदर कौर है बीएससी सब तो पहला सानू 9 बच्चों की फीस सानू भेजी, वह बच्चे असं उन्होंने रिकमेंड किए भी साढ़े आज चुनी विद्यार्थी है जिन्होंने असं फीस पे करना चाहते हैं, असं उन्होंने एक लिस्ट प्रोवाइड की जिसे उन्होंने सानू 2,000 Canadian dollars भेजा जो कि लगभग 1,20,000 रुपए बन गए। पिछले साल जिहड़ा सैशन साडे तों लंघ गया प्राइम एशिया टीवी चैनल तों जतिंदर पन्नू जी साडे कोल चेचे तौर ते इत्थे पहुंचे, उन्हां नूं कॉलेज दे बारे असीं अपनी जानकारी दित्ती, कॉलेज दे लई वी खुश होए मुतासर होए साडे तों, और उन्हां ने इक साडे कोल इक टीवी प्रोग्राम असीं घंटे दा कीता जिहनूं लाइव टेलीकास्ट कीता गया, और उन्हां तों मुतासर हो के ਸਾਡੇ ਕੋਲ ਇੱਕ NRI ਨੇ ਸਰਦਾਰ ਰੁਖਵਿੰਦਰ ਸਿੰਘ ਉੱਪਰ ਕੈਨੇਡਾ ਵਾਸੀ ਨੇ, ਕੈਨੇਡਾ ਤੋਂ ਪਿੱਛੋਂ ਉਹ ਫਗਵਾੜੇ ਤੋਂ ਬਿਲੋਂਗ ਕਰਦੇ ਸੀ, ਸਿੱਧੇ ਫਗਵਾੜੇ ਪਹੁੰਚੇ ਤੇ ਫਗਵਾੜੇ ਤੋਂ ਬਾਅਦ ਅਗਲੇ ਦਿਨ ਗੱਡੀ ਲੈ ਕੇ ਸਾਡੇ ਕੋਲ ਇੱਥੇ ਪਹੁੰਚੇ। ਜਦੋਂ ਇਹ ਚੈਨਲ ਸਾਡੀ ਜਿਹੜੀ ਵੈਬਕਾਸਟਿੰਗ ਟੈਲੀਕਾਸਟ ਹੋਈ ਟਾਈਮ ਏਸ਼ੀਆ ਚੈਨਲ ਨੇ ਜਸਵਿੰਦਰ ਪੰਨੂ ਜੀ ਹੋਣਾ ਨੇ ਕੀਤੀ ਸੀ, ਔਰ ਪਹਿਲਾਂ ਤਾਂ ਉਹਨਾਂ ਨੇ ਸਾਰਾ ਸਾਡਾ ਕਾਲਜ ਦੇਖਿਆ, ਸਾਡੇ ਸਟਾਫ ਨੂੰ ਮਿਲੇ, ਵਿਦਿਆਰਥੀਆਂ ਦੇ ਨਾਲ ਗੱਲ ਕਰ ਸੁਣੀ ਤੇ ਜਾਣ ਲੱਗੇ 10,000 Canadian dollars ਕੱਢ ਕੇ ਸਾਨੂੰ ਦੇ ਦਿੱਤਾ ਵੀ ਇਹ ਬੱਚਿਆਂ ਦੀ ਪੜ੍ਹਾਈ ਵਾਸਤੇ ਜਾਂ ਜਿਹੜੀਆਂ ਕਾਲਜ ਦੀਆਂ ਕੋਈ ਮੁੱਢਲੀਆਂ ਲੋੜਾਂ ਹੈਗੀਆਂ ਨੇ ਉਹਨਾਂ ਨੂੰ ਇਹਦੇ ਨਾਲ ਪੂਰਾ ਕੀਤਾ ਜਾਵੇ। ਉਹ ਕਹਿੰਦੇ ਸੀ ਕਿਉਂਕਿ ਮੈਂ ਕੈਨੇਡਾ ਤੋਂ $10,000 ਹੀ ਲੈ ਕੇ ਆ ਸਕਦਾ ਸਾਂ, ਮੈਂ $10,000 ਲੈਣ ਦਾ ਲਫਾਫਾ ਉਹਨਾਂ ਦਾ ਬੰਦ ਸੀ, ਪੈਕਟ ਬੰਦ ਸੀ, ਉਹਨਾਂ ਨੇ ਮੇਰੇ ਅੱਗੇ ਰੱਖ ਦਿੱਤਾ ਇੰਨੀ ਮੇਰੇ ਕੋਲ ਪ੍ਰਵਾਨਗੀ ਹੈਗੀ ਸੀ ਇਹਨੇ ਮੈਂ ਲੈ ਕੇ ਆ ਸਕਦਾ ਤੇ ਮੈਂ ਤੁਹਾਨੂੰ ਦੇ ਰਿਹਾ। ਲਗਭਗ 6,20,000 ਰੁਪਇਆ ਬਣਿਆ ਸਾਡੇ ਕੋਲ, ਇਹਨਾਂ ਦੇ ਨਾਲ ਕਾਲਜ ਦੀਆਂ ਜਿਹੜੀਆਂ ਵਿਦਿਆਰਥੀ ਲੋੜਾਂ ਸਨ ਅਸੀਂ ਉਹਨਾਂ ਨੂੰ ਪੂਰਾ ਕੀਤਾ, ਜਿਹੜੇ ਬੱਚੇ ਸਾਡੇ ਕੋਲ ਪੜ੍ਹ ਰਹੇ ਸੀ ਸਾਡੇ ਜਿਹੜੇ ਫੀਸਾਂ ਦੇਣ ਤੋਂ ਰਹਿ ਵਾਂਝੇ ਰਹਿ ਗਏ ਸੀ ਉਹਨਾਂ ਦੀਆਂ ਫੀਸਾਂ ਦੀ ਅਸੀਂ ਇਹਦੇ ਵਿੱਚ ਐਡਜਸਟਮੈਂਟ ਕੀਤੀ। ਉਸ ਤੋਂ ਬਾਅਦ ਸਾਡੇ ਕੋਲ ਬੈਠੇ ਨੇ ਸਰਦਾਰ ਕਮਲਜੀਤ ਸਿੰਘ, ਸਾਡੇ ਕੋਲ ਬੈਠੇ ਨੇ, ਇਹਨਾਂ ਨੇ ਸਾਡੇ ਨਾਲ ਪਹੁੰਚ ਕੀਤੀ, ਫੇਸਬੁੱਕ ਤੇ ਇਹਨਾਂ ਦੀ ਪਹੁੰਚ ਸਾਡੇ ਤੱਕ ਹੋਈ। ਇਹਨਾਂ ਦਾ ਜਨਮਦਿਨ ਸੀ ਉਸ ਦਿਨ, ਮੈਂ ਦੱਸਿਆ ਇਹਨਾਂ ਨੇ, ਕਹਿੰਦੇ ਵੀ ਮੈਂ ਜਨਮਦਿਨ ਨੂੰ ਚੰਗੇ ਲਿਖੇ ਲਾਉਣਾ ਚਾਹੁੰਦਾ ਹੈ, ਔਰ ਇਹਨਾਂ ਨੇ ਸਾਨੂੰ $10,000 ਦੇ ਦਿੱਤੇ, ਲਗਭਗ 7,25,000 ਰੁਪਇਆ ਬਣਦਾ ਸੀ। ਬੱਚਿਆਂ ਦੀਆਂ ਫੀਸਾਂ ਸੀ ਉਹ ਅਸੀਂ ਅਧੂਰੀਆਂ ਕਰ ਰਹੇ ਹੈਗੇ। ਇਸੇ ਹੀ ਤਰ੍ਹਾਂ ਇਹ ਸਾਡੇ ਪੁਰਾਣੇ ਵਿਦਿਆਰਥੀ ਹੈਗੇ ਬੈਂਕ ਦੇ ਵਿੱਚ ਨੇ, ਅਜੇ ਲਾਗੇ ਅਜੇ ਪਹੁੰਚੇ ਨਹੀਂ ਸਕਿਆ, ਇਸ ਸਕੂਲ ਦੇ ਜਿਹੜੀ ਉਹਨਾਂ ਨਾਲ ਗੱਲਬਾਤ ਹੋ ਚੁੱਕੀ ਹੈਗੀ ਸੀ। ਇਹਨਾਂ ਨੇ 1,00,000 ਰੁਪਇਆ ਪੰਜਾਬੀ ਮਾਮੀ ਬੱਚਿਆਂ ਦੀ ਪੜ੍ਹਾਈ ਵਾਸਤੇ ਸਹਿਯੋਗ ਕਰਾਉਣ ਸਾਡੇ ਵਿੱਚ ਬੈਠੇ ਨੇ ਦਲਜੀਤ ਸਿੰਘ ਜੀ, ਯਾਦ ਹੋਏਗਾ ਪਿਛਲੀ ਅਲੂਮਨੀ ਮੀਟ ਤੇ ਇਹਨਾਂ ਨੇ ਕਿਹਾ ਸੀ ਕਿ ਮੈਂ 5 ਬੱਚਿਆਂ ਦੀ ਪੜ੍ਹਾਈ ਦੇ ਲਈ ਸਹਿਯੋਗ ਕਰਨਾ ਚਾਹਾਂਗਾ, ਇਹਨਾਂ ਨੇ 5 ਬੱਚਿਆਂ ਦੀ ਪੜ੍ਹਾਈ ਦੇ ਲਈ ਸਹਿਯੋਗ ਕੀਤਾ, ਬੜੇ 30 ਬੱਚੇ ਸੀ, ਮਤਲਬ ਯੂਨੀਵਰਸਿਟੀ ਚਾਰਜਸ 20 ਨਹੀਂ ਸੀ ਦੇ
ਸਕਦੇ ਉਹ ਉਹਦੀਆਂ ਫੀਸਾਂ ਲਿੱਤੀਆਂ ਸਰਕਾਰੀ ਦੇ ਕਿ ਬੱਚੇ ਸੀ ਇਹਨਾਂ ਨੇ ਉਹਨਾਂ ਦੀਆਂ ਫੀਸਾਂ ਲਿੱਤੀਆਂ 45,000 ਦੇ ਤੌਰ ਤੇ ਇਸੇ ਹੀ ਤਰ੍ਹਾਂ ਜਿਸ ਤਰ੍ਹਾਂ ਪਿਛਲੇ ਸਾਲ ਜਸਵਿੰਦਰ ਕੌਰ ਦੇ $2,000 $1,30,000 ਰੁਪਏ ਦਿੱਤਾ ਸੀ ਇਸ ਸਾਲ ਫਿਰ ਸਾਨੂੰ ਉਹਨਾਂ ਦਾ ਫੋਨ ਆ ਚੁੱਕਾ ਹੈਗਾ ਕਿ ਅਸੀਂ ਅਲੂਮ ਦੇ ਵੀਰ ਦੇ ਬਾਰੇ ਦੱਸਿਆ ਉਹ ਕਹਿੰਦੇ ਇਸ ਸਾਲ ਫਿਰ ਮੈਂ ਅਸੀਂ ਉਹਨਾਂ ਨੂੰ 13 ਬੱਚਿਆਂ ਦੇ ਲਿਸਟ ਐਪ ਵੀ ਭੇਜੀ ਸੀ ਉਹਨਾਂ ਜਦੋਂ ਸਾਡੀ ਉਹਨਾਂ ਨਾਲ ਗੱਲ ਹੋਈ ਉਹਨਾਂ ਨੇ 1,30,000 ਰੁਪਇਆ ਫਿਰ ਸਾਨੂੰ ਐਪ ਭੇਜਿਆ ਹੁਣ ਸਾਡੀ ਜਿੱਤੀ ਜਿਹੜੀ ਵਧੀ ਹੈ ਜਿਹਦੇ ਬਾਰੇ ਮੈਂ ਤੁਹਾਡੇ ਨਾਲ ਗੱਲਬਾਤ ਕਰ ਰਿਹਾ ਹੈਗਾ ਸਾਡੇ ਕੋਰਸਿਸ ਦੀ ਗੱਲ ਕਰ ਰਿਹਾ ਇਸ ਸਮੇਂ ਦੌਰਾਨ ਬੱਚਿਆਂ ਦੀ ਡਿਮਾਂਡ ਉਹਨਾਂ ਦੀ ਮੰਗ ਦੇ ਉੱਤੇ ਅਸੀਂ ਆਹ ਕੋਰਸਿਸ ਆ ਜਿਹੜੇ ਸ਼ੁਰੂ ਕੀਤੇ ਜਿਹੜੇ ਮੈਂ ਰੈਡ ਕਲਰ ਦੇ ਵਿੱਚ ਲਿਖਿਆ ਇਹ ਉਹ ਕੋਰਸਿਸ ਆ ਜਿਹੜੀ ਅਸੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਲਏ ਐਮਏ ਪੰਜਾਬੀ ਐਮਐਸਸੀ ਆਈਟੀ ਤੇ ਪੀਜੀ ਈਵਨ ਇਹ ਕੋਰਸਿਸ ਸਾਡੇ ਕੋਲ ਪਹਿਲਾਂ ਤੋਂ ਚੱਲ ਰਹੇ ਸੀ ਸਮੇਂ ਦੇ ਨਾਲ ਕਿਸੇ ਸਮੇਂ ਦੇ ਬੰਦ ਕਰ ਦਿੱਤੇ ਗਏ ਸੀ ਅਸੀਂ ਇਹਨਾਂ ਦੀ ਦੁਬਾਰਾ ਐਪਲੀਕੇਸ਼ਨ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਲਏ ਫਿਰ ਅਸੀਂ ਸਟੇਟ ਗੌਰਮੈਂਟ ਦੇ ਉਹ ਗੌਰਮੈਂਟ ਯੂਨੀਵਰਸਿਟੀ ਓਪਨ ਕੀਤੀ ਗਈ ਹੈ ਨਾ ਗਗਨ ਚੱਕ ਗੁਰੂ ਨਾਨਕ ਦੇਵ ਪੰਜਾਬ ਸਟੇਟ ਓਪਨ ਯੂਨੀਵਰਸਿਟੀ ਪਟਿਆਲਾ ਅਸੀਂ ਉਹਨਾਂ ਤੱਕ ਪਹੁੰਚ ਗਏ ਸਾਡੇ ਪ੍ਰੋਫੈਸਰ ਸਾਹਿਬਾਨ ਉਹਨਾਂ ਨੂੰ ਜਾਣਦੇ ਨੇ ਸਾਡੇ ਕਾਲਜ ਦੇ ਵਿੱਚ ਉਹਨਾਂ ਨੇ ਸਾਨੂੰ 2000 ਕਾਲਜ ਜੁਆਇਨ ਕੀਤਾ ਸੀ ਡਾਕਟਰ ਬਲਜੀਤ ਸਿੰਘ ਉਹਨਾਂ ਦਾ ਨਾਮ ਹੈਗਾ ਮੇਰੇ ਬਹੁਤ ਹੀ ਖਾਸ ਮਿੱਤਰ ਨੇ ਉਹਨਾਂ ਤੱਕ ਅਸੀਂ ਪਹੁੰਚ ਕੀਤੀ ਉਹ ਇਸ ਯੂਨੀਵਰਸਿਟੀ ਦੇ ਵਿੱਚ ਬਤੌਰ ਡਾਇਰੈਕਟਰ ਲਰਨਿੰਗ ਸਪੋਰਟ ਸੈਂਟਰ ਕੰਮ ਕਰਦੇ ਅਸੀਂ ਉਹਨਾਂ ਨਾਲ ਪਹੁੰਚ ਕੀਤੀ ਕਿ ਸਾਨੂੰ ਕੁਝ ਕੋਰਸਿਸ ਦੀ ਜ਼ਰੂਰਤ ਹੈਗੀ ਆ ਜਿਹੜੇ ਟੈਲੈਂਟ ਯੂਨੀਵਰਸਿਟੀ ਜੀ ਐਨ ਡੀ ਵੱਲੋਂ ਸਾਨੂੰ ਮਿਲਦੇ ਰਹੇ ਹੈਗੇ ਉਹਨਾਂ ਨੇ ਫਿਰ ਸਾਨੂੰ ਐਮ ਏ ਇੰਗਲਿਸ਼ ਐਮ ਏ ਪੰਜਾਬੀ ਡਿਪਲੋਮਾ ਇਨ ਫੈਸ਼ਨ ਟੈਕਨੋਲੋਜੀ ਡਿਪਲੋਮਾ ਇਨ ਇਨਫੋਰਮੇਸ਼ਨ ਟੈਕਨੋਲੋਜੀ ਸਰਟੀਫਿਕੇਟ ਕੋਰਸ ਇਨ ਜੀ ਐਸ ਸੀ ਫਾਈਲਿੰਗ ਡਿਪਲੋਮਾ ਇਨ ਓਲਡ ਇੰਜੀਨੀਅਰ ਤੇ ਡਿਪਲੋਮਾ ਇਨ ਇੰਜੀਨੀਅਰ ਐਪਲੀਕੇਸ਼ਨ ਦਿੱਤੀ ਸਾਨੂੰ ਇਹਨਾਂ ਕੋਰਸਿਸ ਦੇ ਵਿੱਚ ਟੋਟਲ ਇਸ ਸਾਲ ਇਸ ਸਾਲ ਅਸੀਂ ਕੋਰਸਿਸ ਲੈ ਕੇ ਆਏ ਸਨ ਇੱਕ ਦੋ ਕੋਰਸਿਸ ਪਿਛਲੇ ਸਾਲ ਆਏ ਸੀ ਇਸ ਸਮੇਂ ਸਾਡੇ ਕੋਲ ਟੋਟਲ 84 ਬੱਚੇ ਦੇ ਵਿੱਚ ਪੜ੍ਹਾਈ ਕਰ ਰਹੇ ਹਨ ਇਹਦਾ ਖਾਸੀਅਤ ਇਹਨਾਂ ਡਿਪਲੋਮੇ ਦੀ ਇਹ ਹੈ ਕਿ ਪੰਜਾਬ ਸਟੇਟ ਓਪਨ ਯੂਨੀਵਰਸਿਟੀ ਵਾਲਿਆਂ ਦੀ ਵੀ ਬੱਚੇ ਆਪਣੀ ਜੇ ਗੌਰਮੈਂਟ ਜੋਬ ਵੀ ਕਰ ਰਹੇ ਆ ਜਾਂ ਕਿਤੇ ਕਿਸੇ ਵੀ ਤਰ੍ਹਾਂ ਦੀ ਕੋਈ ਜੋਬ ਕਰ ਰਹੇ ਆ ਜਾਂ ਕਿਤੇ ਹੋਰ ਪੜ੍ਹਾਈ ਕਰ ਰਹੇ ਆ ਉਹਦੇ ਨਾਲ ਇਹਨੂੰ ਕਰ ਸਕਦੇ ਆ ਰੈਗੂਲਰ ਤੌਰ ਤੇ ਇਹਨੂੰ ਕਿਸੇ ਹੋਰ ਪੜ੍ਹਾਈ ਦੇ ਨਾਲ ਵੀ ਕੀਤਾ ਜਾ ਸਕਦਾ ਹੈਗਾ ਔਰ ਇਹ ਗਾਈਡਲਾਈਨਸ ਯੂਨੀਵਰਸਿਟੀ ਗ੍ਰਾਂਟ ਕਮਿਸ਼ਨ ਦੀਆਂ ਹੈਗੀਆਂ ਨੇ ਵੀ ਯੂਨੀਵਰਸਿਟੀ ਗ੍ਰਾਂਟ ਕਮਿਸ਼ਨ ਵੱਲੋਂ ਇਹਨਾਂ ਦੀਆਂ ਪ੍ਰਵਾਨਗੀਆਂ ਦਿੱਤੀਆਂ ਜਾਣ ਵੀ ਬੱਚਾ ਇੱਕੋ ਸਮੇਂ ਦੇ ਦੋ ਕੋਰਸ ਕਰ ਸਕਦਾ ਅਸੀਂ ਇਹਨਾਂ ਕੋਰਸਿਸ ਨੂੰ ਕਾਲਜ ਵਿੱਚ ਲੈ ਕੇ ਜਾਣ ਇਹਨਾਂ ਦੇ ਨਾਲ ਅਸੀਂ ਕਾਲਜ ਨੂੰ ਉੱਪਰ ਤੱਕ ਲੈ ਕੇ ਜਾਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਜਿਵੇਂ ਮੈਂ ਗੱਲ ਕੀਤੀ ਤੁਹਾਡੇ ਕੋਲ ਵੀ ਇਸ ਕਾਲਜ ਨੂੰ ਵਿਦਿਆ ਦੇ ਖੇਤਰ ਦੇ ਨਾਲ ਨਾਲ ਜ਼ਰੂਰਤ ਇਹ ਹੋਰ ਸਾਡੇ ਕੋਲ ਹੈਗੀ ਸੀ ਅਸੀਂ ਸਪੋਰਟਸ ਵੀ ਅਸੀਂ ਇੱਥੇ ਇੱਕ ਸਪੋਰਟਸ ਅਕੈਡਮੀ ਨੂੰ ਕਾਇਮ ਕਰੀਏ ਕਾਲਜ ਦੇ ਅੰਦਰ ਇੱਕ ਸਪੋਰਟਸ ਅਕੈਡਮੀ ਸੈਟਅਪ ਕਰੀਏ ਉਹਦੇ ਲਈ ਨਵੰਬਰ ਦੇ ਵਿੱਚ ਹੀ ਅਸੀਂ ਇੱਕ ਪੈਰਵਾਈ ਕੀਤੀ ਸਟੇਟ ਗੌਰਮੈਂਟ ਤੱਕ ਪਹੁੰਚ ਕੇ ਸਟੇਟ ਗੌਰਮੈਂਟ ਪਿੰਡਾਂ ਦੇ ਵਿੱਚ ਕਾਲਜਾਂ ਦੇ ਵਿੱਚ ਡਿਸਟ੍ਰਿਕਟ ਲੈਵਲ ਤੇ ਸਟੇਟ ਲੈਵਲ ਤੇ ਬਲਾਕ ਲੈਵਲ ਤੇ ਨਰਸਰੀਆਂ ਸੈਟਅਪ ਕਰਨਾ ਚਾਹੁੰਦੀ ਹੈਗੀ ਅਸੀਂ ਜਿਹੜੇ ਖੇਡ ਮੰਤਰੀ ਸਰਦਾਰ ਬੀ ਕੇ ਸਿੰਘ ਉਹਨਾਂ ਨੂੰ ਅਸੀਂ ਮਿਲੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਇੱਕ ਉਹਨਾਂ ਨੇ ਸਾਨੂੰ ਸਪੋਰਟਸ ਅਕੈਡਮੀ ਦਿੱਤੀ ਜਿਹਦਾ ਨਾਮ ਅਸੀਂ ਸੰਤ ਬਾਬਾ ਸਾਰਾ ਸਿੰਘ ਦੀ ਸਪੋਰਟਸ ਅਕੈਡਮੀ ਰੱਖਿਆ ਇਹਦੇ ਵਿੱਚ ਪਹਿਲੇ ਸਾਲ ਅਕੈਡਮੀ ਨੂੰ 25 ਲੱਖ ਰੁਪਇਆ ਜਾਂ ਪੋਸਟ ਦੇਣਗੇ ਜਿਹਦੇ ਨਾਲ ਅਸੀਂ ਇਹਦਾ ਇਨਫਰਾਸਟਰਕਚਰ ਸੈਟਅਪ ਕਰਾਂਗੇ ਇਹਦੇ ਵਿੱਚ ਜਿਹੜੀ ਗੇਮ ਸਾਨੂੰ ਸਟੇਟ ਗੌਰਮੈਂਟ ਵੀ ਗਈ ਉਹ ਹਾਕੀ ਦੀ ਗੇਮ ਹੈਗੀ ਹੈ ਹਾਕੀ ਦੇ ਲਈ ਅਸੀਂ ਸਾਰਾ ਇਨਫਰਾਸਟਰਕਚਰ ਸੈੱਟ ਕਰਾਂਗੇ ਫਿਰ ਅਗਲੇ ਸਾਲਾਂ ਦੇ ਵਿੱਚ 16 ਲੱਖ ਰੁਪਇਆ ਹਰ ਸਾਲ ਸਾਨੂੰ ਮਿਲਿਆ ਕਰੇਗਾ ਜਿਹਦੇ ਵਿੱਚ ਅਸੀਂ ਬੱਚਿਆਂ ਦੀ ਦਵਾਈ ਦੇ ਕੋਰਸ ਦੇ ਖਰਚੇ ਸਾਰੇ ਉੱਪਰ ਕਰਿਆ ਕਰਾਂਗੇ ਔਰ ਉਸ ਤੋਂ ਵੀ ਵੱਡੀ ਗੱਲ ਸਾਡੇ ਇਲਾਕੇ ਦੇ ਲਈ ਬੜੀ ਮਾਣ ਵਾਲੀ ਵੱਡੀ ਇਹ ਗੱਲ ਹੈਗੀ ਹੈ ਸਾਡੇ ਕਿਸੇ ਵੀ ਇਲਾਕੇ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਇਸ ਤੋਂ ਕੰਮ ਤੁਹਾਨੂੰ ਦੇਖਣ ਨੂੰ ਨਹੀਂ ਮਿਲੇਗਾ ਮੰਤਰੀ ਸਾਹਿਬ ਹੋਣਾ ਨੇ ਸਾਨੂੰ ਯਕੀਨ ਦਵਾਇਆ ਹੈਗਾ ਇਲੈਕਸ਼ਨ ਤੋਂ ਬਾਅਦ ਸਾਡੇ ਉਸੇ ਹੀ ਹਾਕੀ ਅਕੈਡਮੀ ਦੇ ਵਿੱਚ 6 ਸਾਈਡ ਐਸਟ੍ਰੋਕ੍ਰਾਫਟ ਦੇਣ ਦੀ ਪ੍ਰਵਾਨਗੀ ਦਿੱਤੀ ਗਈ ਸਾਨੂੰ ਉੱਥੇ ਸਾਡਾ ਐਸਟ੍ਰੋਕ੍ਰਾਫਟ 6 ਸਾਈਡ ਸਾਨੂੰ ਲਗਾ ਕੇ ਦੇਣਗੇ ਉਹ ਜੇ ਮੈਂ ਅੰਦਾਜ਼ਨ ਉਸ ਐਸਟ੍ਰੋਕ੍ਰਾਫਟ ਗਰਾਊਂਡ ਦੀ ਗੱਲ ਕਰਾਂ ਤੇ ਕਰੋੜ ਤੋਂ ਉੱਪਰ ਉੱਤੇ ਖਰਚਾ ਆਇਆ ਜਿਹੜਾ ਸਟੇਟ ਗੌਰਮੈਂਟ ਲਾਇਆ ਜਿਹੜਾ ਇਸ ਕਾਲਜ ਨੂੰ ਮਿਲੇਗਾ ਇਸ ਕਾਲਜ ਦੇ ਅਧੀਨ ਜਿਹੜੀ ਅਕੈਡਮੀ ਚੱਲ ਰਹੀ ਹੈ ਉਹਨਾਂ ਨੂੰ ਮਿਲੇਗਾ ਉਹ ਐਸਟ੍ਰੋਕ੍ਰਾਫਟ ਉੱਤੇ ਸੈਟਅਪ ਕੀਤਾ ਜਾਏ ਇੱਕ ਦੋ ਚੀਜ਼ਾਂ ਮੈਂ ਤੁਹਾਨੂੰ ਇਸ ਦੇ ਨਾਲ ਹੋਰ ਦਿਖਾਉਣੀਆਂ ਚਾਹਾਂਗਾ
अपने इस पद तक नहीं लैके जाना चाहते, अस चाहते हैं कि जो कॉलेज है वो इंटरनेशनल पद्धर से जाए। असि एक कैनेडियन बेस्ड टैक सॉफ्ट नाम की कंपनी हैगी है, कैनेडियन बेस्ड है, जो उन्होंने हैड ऑफिस है कनेडा के ब्रांच ऑफिस उन्होंने जलंधर तो काम करता है, उन्होंने टाई अप करके अपनी क्लाउड बेस्ड सॉफ्टवेयर परचेज किया है। इस सॉफ्टवेयर की सब तो वड्डी एडवांटेज हैगी है कि तुसी बच्चे नु सरकारी कॉलेज विच दाखल करा के भुल नहीं सकते, तुहाडे मोबाइल फोन ते उहदी सारी जानकारी मिलनी है, ऐप दे दित्ती जांदी है। बच्चा तुहाडा सवेरे 8 बजे घरों चलदा, गेट ते जदों साडे कोल बच्चा पहुंचेगा तो जी उत्थे हार्ट बीट जरूर होएगी, तुहानूं पता लगेगा कि 8 बजे चलिया ते कॉलेज किन्ने बजे पहुंचिया, 7:50 ते पहुंचिया, 7:55 ते पहुंचिया, 7:30 ते पहुंचिया, 9 बजे पहुंचिया, आ रहा सैक्टर 9 बजे कॉलेज पहुंच गया तो उन्हें 6 पीरियड लगने हैं, कि उन्हें 6 पीरियड लगाए हैं, ये टीचर साहबान को मोबाइल फोन है अटेंडेंस पा करते हैं, हर एक टीचर साहबान को यह जानकारी मिल जाती है भी बच्चे ने गेट तो एंट्री साढ़े को लगी सी, मेरी क्लास में नहीं बैठा है, उठी उन्होंने कलरिंग स्कीम दिखी हुई है, जे बच्चा सारे रेड कलर के मार्क किए जाते हैं, जेडे बच्चे की अटेंडेंस लग जाती है उन्होंने ग्रीन कर देते हैं, जो बच्चा घरों नहीं आया तो उसके बारे भी टीचर को जानकारी होती है, जो घरों आके साडे कैंपस के विच किते बैठा लुकिया बैठा है उसकी भी जानकारी साडे कोल होती है, यह जानकारी साडे कोल नहीं तुहाडे कोल भी होती है, जो पेरेंट्स है जो बच्चों को साडे कॉलेज तक भेजेंगे। इस सैशन को एक टोटल इंक्रीमेंट हो जाएगा, इस साल असं स्टार्ट किया 100% एजुकेशन लागू कर पावे, बच्चों को टोटल जानकारी मिलेगी, मापियां को जानकारी मिलेगी कि वो कितने बजे सा बच्चा कॉलेज पहुंच गया, कितने उन्हें डेली के लैक्चर लाए हैं, और अटेंडेंस रिकॉर्ड वाला सारा कुछ उन्हें कोई साढ़े को टोटल गिनती है क्या इस सैशन के टोटल कैंपस फुटबॉल कितना सी, जिस तरह 14,000 बार एक एंट्री आ रही है जी साढ़े को जे मैं बच्चे के व्यू की गल करा बच्चे को इस तरह की जानकारी पहुंचती बच्चे का मैं लॉगिन किया बच्चे की आ रही है टोटल 4 लैक्चर है, चार लैक्चर उन्हें लाए, कितने लैक्चर उन्हें अटेंड किए, इस हफ्ते 24 आ रहा है, इस हफ्ते जो उन्हें कितने लैक्चर अटेंड किए, जानकारी मापिया को पहुंच रही हैगी है, कि प्रोग्राम उन्हें लॉग इन किया सब्जेक्ट्स है नैक्सट स्क्रीन पर आ रहा, किन्ने परसेंट सिलेबस कंप्लीट हो गया, 48.2% शो कर रहा है, एग्जाम साढ़े चल रहे हैं, उस एग्जाम जो अपीयर हो चुकी है, डेट शीट के उनको दो ही पेपर है, जूरी के दो चार अपीयर हो चुकी है, 3 डेट तक उसकी अटेंडेंस परसेंटेज की हैगी है 17.95%, बहुत घट बच्चा आ रहा होगा, यही उसकी एबसेंटी हैगी है, ये सारी उसकी डिटेल हैगी है, जो मापिया तक चल रही है, मापियां हम कॉलेज के फीसा के खजरवाली होने की कोई लोड़ नहीं है, घर बैठे वो बच्चे दीसा पे कर सकते हैं, फीस हैगी है जी फीस जो कटी गई उसकी पर्ची आ जाती टोटल कितनी कॉलेज की फीस है डिटेल थोड़े पूछते जाते हैं, तुम ऑनलाइन फीस पे करते हैं तो सारे को ऑप्शन हैगी ऑनलाइन फीस बच्चा चाहे अपने घर को अपनी फीस ऑनलाइन पे कर सकता है, जिनी उन्हें फीस पे करनी है ऑनलाइन सिस्टम के जाके ऑनलाइन फीस पे करना फीस पे करना चाहते हैं सब ऑप्शन है कि फीस पे करनी कि पेंडिंग है सारा बैलेंस अच्छे शो किया जाता है इतने बच्चे द्वारा फीस पे करनी असि सिर्फ एक पेंडू कॉलेज नहीं हम कहना चाहते असि एक एडवांस कॉलेज कहना चाहते हैं
और जो थोड़ा सहयोग सू इसी ही तरीके मिलता रहा तो अगले असि दो चार पांच साल एक डील यूनिवर्सिटी वाल लैके जावे अवैलुएशन करने वास्ते इस कॉलेज को रैंकिंग करने वास्ते सेंट्रल कोर्ट बॉडी हैगी नैक के थ्रू हैगी एप्लीकेशन की जाती है। डॉक्टर महल सिंह होने 2005 कराई से 2010 तक वायरल से उसके बाद किसी ने नैक कराने की कोशिश भी की है कि मैं बहुत गल नहीं करा पर सूद जरूरत अगे जो असि अगे यूनिवर्सिटी तक लैके जाना चाहते हैं तो सूद एप्लीकेशन होना बहुत जरूरी है। असि पिछों काम करना शुरू किया 2 साल बहुत माड़े से साढ़े 2019 क्योंकि 5 साल की डिटेल सबमिट होनी होती है असि काम कर चुके हैं सारा वो डिटेल सेंटर गवर्नमेंट भर के भेज चुके हैं। एक लास्ट ये है कि डिटेल है जी अभी असि भर देवे सू आस हैगी कि साधिया रैंकिंग आएगी अगर साड़ी वो रैंकिंग अच्छी आ जाती है तो असि सेंटर गवर्नमेंट तो डायरेक्ट स्कॉलरशिप ग्रांट्स लैंड एलिजिबल हो जाते हैं बहुत ही बहुत अच्छी शख्सियत के मालिक ने
ਗ੍ਰੈਜੂਏਸ਼ਨ ਤੋਂ ਬਾਅਦ ਇਹਨਾਂ ਨੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ, ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ, ਇਹਨਾਂ ਵੱਖ ਵੱਖ ਸੰਸਥਾਵਾਂ ਤੋਂ ਵੱਖ ਵੱਖ ਡਿਗਰੀਆਂ ਲੈ ਕੇ ਲਿਟਰੇਚਰ ਦੇ ਵਿੱਚ, ਥੀਏਟਰ ਦੇ ਵਿੱਚ ਜਿਹੜਾ ਉਹ ਆਪਣਾ ਨਾਮ ਲਾਇਆ। ਤੇ ਮੈਨੂੰ ਲੱਗਦਾ ਹੈ ਕਿ ਜਿਹੜੇ ਲੋਕ ਕਲਾ ਦੇ ਨਾਲ ਜੁੜੇ ਹੋਏ ਆ ਉਹ ਮੇਰਾ ਖਿਆਲ ਇਹਨਾਂ ਨੂੰ ਜ਼ਰੂਰ ਜਾਣਦੇ ਹੋਣਗੇ। ਇਹਨਾਂ ਦੀਆਂ ਜਿਹੜੀਆਂ ਜਿਹੜੀਆਂ ਪਹਿਲਾਂ ਦੇ ਵਿੱਚ ਜਿਹੜੀਆਂ ਬਹੁਤ ਚਰਚਿਤ ਫਿਲਮਾਂ ਨੇ ਉਹਨਾਂ ਦੇ ਬਾਰੇ ਮੈਂ ਤੁਹਾਨੂੰ ਥੋੜਾ ਜਿਹਾ ਦੱਸ ਦਿਆਂ। ਉੱਤਰ ਪੰਜਾਬ, ਭੰਗੜਾ ਪਾਇਆ, ਬਨਵਰਸੀਆਂ, ਚੱਡੀ ਸਰਦਾਰ ਬਹੁਤ ਹੀ ਨਾਮ ਨੇ। ਉਹ ਤਕਰੀਬਨ 45 ਨਾਮ ਨੇ ਅੰਮ੍ਰਿਤਸਰ ਨੇ ਦਿੱਤੇ ਹੈ ਕਿ ਕਿਵੇਂ ਕਲਾ ਦੇ ਖੇਤਰ ਦੇ ਵਿੱਚ, ਕਿ ਪੰਜਾਬੀ ਫਿਲਮਾਂ ਦੇ ਖੇਤਰ ਵਿੱਚ ਪੰਜਾਬੀ ਕਲਚਰ ਨੂੰ ਪ੍ਰਮੋਟ ਕਰਨ ਚ। ਤੇ ਹੁਣ ਤੋਂ ਕਿਉਂਕਿ IPS ਸਾਹਿਬ ਨੂੰ ਸਾਡੇ ਨਾਲ ਜੁੜੇ ਨੇ, ਸਾਡੇ ਕਾਲਜ ਦਾ ਮਾਣ ਵਧਾਉਣ ਦੇ ਵਿੱਚ ਇਹਨਾਂ ਦਾ ਵੱਡਾ ਰੋਲ ਰਹੇਗਾ। ਅਸੀਂ ਇਹਨਾਂ ਨੂੰ ਬਾਹਰ ਜਿਹੜੀ ਜ਼ਿੰਮੇਵਾਰੀਆਂ ਦੇ ਰਹੇ ਹਾਂ ਉਹਨਾਂ ਬਾਰੇ ਵੀ ਇਸੇ ਤਰ੍ਹਾਂ ਇੱਕ ਕਲਾ ਦੇ ਖੇਤਰ ਦੇ ਵਿੱਚ ਜਿਹੜੀ ਅਸੀਂ ਕਾਲਜ ਦਾ ਇੱਕ ਸੀਨੀਅਰ ਹੈ ਉਹਦਾ ਨਾਮ ਰਾਜ ਸੰਧੂ ਹੈ। ਬੇਨਤੀ ਕਰਾਂਗਾ ਸਮਾਂ ਚਾਹੁੰਦਾ ਰਾਜ ਸੰਧੂ ਸਰਿਆਣੀ ਤੋਂ ਹੈ ਤੇ ਇਸ ਪੰਜਾਬ ਦੀਆਂ ਪ੍ਰਾਪਤੀਆਂ ਜਿਹੜੀਆਂ ਬਹੁਤ ਵੱਡੀਆਂ ਨੇ, ਇੱਕ ਚੀਜ਼ਾਂ ਦੀ ਜਾਣਕਾਰੀ ਦਿਆਂਗਾ ਸਰ। ਔਰ ਮਿਸਟਰ ਪਰਫੈਕਟ ਪੰਜਾਬ 2000 ਰਜੇਸ਼ ਖੰਨਾ ਟੈਲੀਫਿਲਮ ਅਵਾਰਡ 2016 ਬੈਸਟ ਐਕਟਰ ਅਵਾਰਡ ਹੈ। ਮਿਸਟਰ ਸਿੰਘ ਪੰਜਾਬ 2017 ਸਿੰਘ ਆਫ ਦਾ ਈਅਰ ਇਹਨਾਂ ਨੂੰ ਮਿਲ ਚੁੱਕਾ ਹੈ। ਤੇ ਇਸੇ ਤਰ੍ਹਾਂ ਹੀ ਬਹੁਤ ਸਾਰੇ ਵਿੱਚ ਇਹਨਾਂ ਨੇ ਰੋਲ ਲਾ ਕੇ ਕਿਸ ਤਰ੍ਹਾਂ ਦੀ ਸ਼ਾਨ ਲਾਈ ਔਰ ਲੱਗਦਾ ਹੈ ਕਿ ਸਾਡੇ ਕਾਲਜ ਦੀ ਜਿਹੜੀ ਇੱਜ਼ਤ ਹੈ ਉਹਨੂੰ ਚਾਰ ਚਾਹੀਦਾ ਹੈ। ਸਾਡੇ ਦਰਮਿਆਨ ਹੋਰ ਵੀ ਵਿਦਿਆਰਥੀ ਹੈਗੇ ਨੇ, ਉਹਨਾਂ ਦੇ ਬਾਰੇ ਮੈਂ ਜਾਣਕਾਰੀ ਜਿਹੜੀ ਅਸੀਂ ਅਲੂਮਨੀ ਐਸੋਸੀਏਸ਼ਨ ਕਰਾਈ ਹੈ ਉਹਦੇ ਵਿੱਚ ਮੈਨਾਂ ਦਾ ਨਾਮ ਤੁਹਾਡੇ ਦਰਸ਼ਕ ਕੀਤਾ ਹੈ। ਅਲੂਮਨੀ ਐਸੋਸੀਏਸ਼ਨ ਬਣਾਉਣ ਦਾ ਮਰਕਜ਼ ਜਿਹੜਾ ਉਹ ਦੇਖ ਰਹੇ ਸੀ ਕਿ ਪਿਛਲੇ 3-4 ਸਾਲ ਦੇ ਵਿੱਚ ਇੱਕ ਚੀਜ਼ ਜਦੋਂ ਅਸੀਂ ਵਿਦਿਆਰਥੀਆਂ ਨਾਲ ਗੱਲਬਾਤ ਕਰਦੇ ਸਨ ਤਾਂ ਸਾਡੇ ਸਾਹਮਣੇ ਆਉਂਦੀ ਸੀ ਕਿ ਵਿਦਿਆਰਥੀ ਇਹ ਸੋਚਦੇ ਹੈ ਕਿ ਜਿਹੜੀਆਂ ਐਫਰਟਸ ਅਸੀਂ ਕਰਦੇ ਪਏ ਹਾਂ, ਜਿਹੜੇ ਉਪਰਾਲੇ ਅਸੀਂ ਕਰਦੇ ਪਏ ਹਾਂ, ਉਹਨਾਂ ਦੇ ਉੱਤੇ ਕੰਟਰੋਲ ਦਾ ਜਿਹੜਾ ਵਾ ਉਹ ਫਿਰ ਪਾ ਦਿੰਦਾ ਜਾਂ ਕਾਲਜ ਡਿਸਾਈਡ ਕਰਦਾ ਹੈ ਸਾਡੀ ਮਿਹਨਤ ਨੂੰ ਕਿ ਉਹਨੂੰ ਕਿਵੇਂ ਕੰਟਰੋਲ ਕਰਦਾ। ਤਾਂ ਵਿਸ਼ਵਾਸ ਜਿਹੜਾ ਕਿ ਜਿਹੜੇ ਤੋਂ ਪੜ੍ਹ ਕੇ ਗਏ ਲੋਕ ਉਹਨਾਂ ਦੇ ਵਿੱਚ ਨਹੀਂ ਸੀ ਗੱਲ ਪਾ ਰਿਹਾ, ਤਾਂ ਉਹਦੇ ਵਿੱਚੋਂ ਅਸੀਂ ਸੋਚਿਆ ਕਿ ਜਿਹੜੀ ਵੀ ਮਦਦ ਸਾਡੀ ਕੀਤੀ ਜਾ ਰਹੀ ਹੈ, ਜਿਹੜੇ ਸਾਡੇ ਅਲੂਮਨੀ ਹੈ, ਸਾਡੇ ਸਾਬਕਾ ਵਿਦਿਆਰਥੀ ਨੇ, ਜਿਹੜੀ ਉਹ ਮਦਦ ਕਰਦੇ ਹੈ, ਜਿਹੜਾ ਵੀ ਪੈਸਾ ਆਉਂਦਾ ਹੈ, ਤੇ ਉਹਨਾਂ ਦੇ ਲਈ ਇੱਕ ਅਲੱਗ ਅਕਾਊਂਟ ਕਾਲਜ ਦੇ ਵਿੱਚ ਜਿਹੜਾ ਵਾ ਖੋਲ ਦਿੱਤਾ ਗਿਆ, ਜਿਹੜਾ ਉਹ ਡਿਸੀਜ਼ਨ ਲੈਂਦੇ ਕਿ ਇਹ ਕਿਵੇਂ ਇਨਫਰਾਸਟਰਕਚਰ ਦੀ ਡਿਵੈਲਪਮੈਂਟ ਵਾਸਤੇ ਜਾਂ ਕਾਲਜ ਦੇ ਵਿਕਾਸ ਦੇ ਵਾਸਤੇ ਜਾਂ ਫੀਸਾਂ ਦੇ ਲਈ ਜਿਹੜਾ ਉਹਨੂੰ ਕਿਵੇਂ ਵਰਤਣਾ, ਤੁਸੀਂ ਇਸ ਚੀਜ਼ ਦਾ ਕੰਟਰੋਲ ਜਿਹੜਾ ਉਹ 18 ਮੈਂਬਰੀ ਕਮੇਟੀ ਜਿਹੜੀ ਹੈ ਉਹਦੇ ਕੋਲ ਹੋਏਗਾ। ਤੇ ਜਿਹੜੀ 18 ਮੈਂਬਰੀ ਕਮੇਟੀ ਬਣਾਈ ਹੈ ਮੈਂ ਉਹਦੇ ਬਾਰੇ ਜ਼ਰੂਰ ਤੁਹਾਨੂੰ ਜਾਣਕਾਰੀ ਦੇਣਾ ਚਾਹਾਂਗਾ, ਕਿਉਂਕਿ ਕੁਝ ਚੀਜ਼ਾਂ ਜਿਹੜੀਆਂ ਕੁਝ ਨਿਯਮਾਂ ਦੇ ਅਧੀਨ ਚੱਲਦੀਆਂ, ਸਾਨੂੰ ਉਸੇ ਹਿਸਾਬ ਦੇ ਨਾਲ ਜਿਹੜਾ ਵਾ ਉਹ ਡਿਸੀਜ਼ਨ ਲੈਣੇ ਪਏ ਨੇ। ਮੈਂ ਕਾਲਜ ਬੈਂਕਿੰਗ ਕਮੇਟੀ ਦੇ ਇੱਕ ਨੁਮਾਇੰਦੇ ਵਜੋਂ ਹਰ ਹਾਲਤ ਦੇ ਵਿੱਚ ਉਸ ਅਲੂਮਨੀ ਐਸੋਸੀਏਸ਼ਨ ਦੇ ਵਿੱਚ ਜਿਹੜਾ ਵਾ ਉਹ ਮੈਂਬਰ ਬਣਾਏ ਤੇ ਅਸੀਂ ਕਾਲਜ ਦੇ ਸਭ ਤੋਂ ਸਤਿਕਾਰਤ ਮੈਂਬਰ ਜਿਹੜੇ ਨੇ ਸਾਡੇ ਸੈਕਟਰੀ ਸਾਹਿਬ ਸੁਹਾਗ ਜਿੰਦਰ ਸਿੰਘ ਹੋਰੀ, ਉਹਨਾਂ ਨੂੰ ਰਿਪ੍ਰੈਜੈਂਟੇਟਿਵ ਦੇ ਤੌਰ ਦੇ ਉੱਤੇ ਉਹਨਾਂ ਨੂੰ ਚੁਣਿਆ, ਉਹ ਇਸ ਸਾਰੇ ਡਿਸੀਜ਼ਨ ਦੇ ਵਿੱਚ ਸਾਡੇ ਨਾਲ ਰਹਿਣਗੇ। ਕਾਲਜ ਦੇ ਪ੍ਰਿੰਸੀਪਲ ਡਾਕਟਰ ਜਸਵੀਰ ਸਿੰਘ ਗਿੱਲ ਜੀ ਉਸ ਸਾਰੀ ਕਮੇਟੀ ਦੇ ਜਿਹੜੇ ਆ ਉਹ ਚੇਅਰਮੈਨ ਹੋਣਗੇ, ਜਿਹੜੇ ਸਿਗਨੇਚਰ ਅਥਾਰਟੀ ਜਾਂ ਜੋ ਵੀ ਡਿਸੀਜ਼ਨ ਜਿਹੜੇ ਨੇ ਉਹ ਪ੍ਰਿੰਸੀਪਲ ਸਾਡੇ ਕੋਲ ਹੋਣਗੇ। ਕਾਲਜ ਦਾ ਜਿਹੜਾ ਅਲੂਮਨੀ ਕੋਆਰਡੀਨੇਟਰ ਹੋਏਗਾ ਉਹ ਇਹਦਾ ਹਰ ਵਾਰ ਦਾ ਮੈਂਬਰ ਹੋਏਗਾ, ਜਦੋਂ ਅਸੀਂ ਅਲੂਮਨੀ ਕੋਆਰਡੀਨੇਟਰ ਚੇਂਜ ਕਰਾਂਗੇ ਜਿਹੜਾ ਵੀ ਅਲੂਮਨੀ ਕੋਆਰਡੀਨੇਟਰ ਹੋਏਗਾ ਉਹ ਇਹਦਾ ਮੈਂਬਰ ਇਸ ਕਮੇਟੀ ਦਾ ਹੋਏਗਾ। ਉਹਦੇ ਤੋਂ ਬਾਅਦ